ਜ਼ਮਾਨਾ ਵਜੈਂਦਾ ਗਦਾ ਹੈ ਸਾਰਾ ਜ਼ਮਾਨਾ ਵਜੈਂਦਾ ਗਦਾ ਹੈ ਕਹਿੰਦਾ ਗਦਾ ਹੈ ਸਾਰਾ ਜ਼ਮਾਨਾ ਫਰੀਦ ਸਾਹਿਬ ਸਾਰਾ ਜ਼ਮਾਨਾ ਵਜੈਂਦਾ ਗਦਾ ਹੈ ਜ਼ਾਮਿਨ ਗਰੀਬਾਂ ਦਾ ਮੌਲਾ ਰਜ਼ਾ ਹੈ ਜਿੱਥੋਂ ਜਿੱਥੋਂ ਆਏ ਬੈਠੇ ਹੋ ਹੁਸੈਨ ਦੀ ਅੰਮਾ ਤੁਹਾਡਾ ਟੁਰ ਕੇ ਆਇਆ ਕਬੂਲ ਫਰਮਾਵਾ ਸ਼ੇਰ ਐਸਾ ਸੁਣਾਵਾਂ ਹਲਾਲੀਆਂ ਮਵਾਲੀਆਂ ਦੇ ਹੱਥ ਹਰ ਜਾਵੇ ਔਰ ਇਹ ਮੈਂ ਦਾਵਾ ਨਹੀਂ ਕਰ ਸਕਦਾ ਕਿ ਪੂਰੀ ਕਾਇਨਾਤ ਜਾਂ ਪੂਰੇ ਜਿਹੜੇ ਇੱਥੇ ਬੈਠੇ ਮਤਾਂ ਵਿੱਚ ਸਾਰੇ ਉੱਠ ਕੇ ਦਾਤ ਦੇਵੇ ਇਹ ਮੇਰਾ ਦਾਵਾ ਬਿਲਕੁਲ ਨਹੀਂ ਲੇਕਿਨ ਛੇਵਾਂ ਸਜਦਾ ਹੈ ਇਮਾਮ ਰਜ਼ਾ ਦੀ ਦਹਿਲੀਜ਼ ਤੇ ਬਾਬੂਜ਼ੂ ਖਲਾ ਔਰ ਆਪਣੇ ਵਾਰਿਸ ਦਾ ਜ਼ਿਕਰ ਕੁਰਾਨ ਦੀ ਤਰ੍ਹਾਂ ਸਮਝ ਕੇ ਕਰ ਰਹੇ ਹਾਂ ਇਤਨੇ ਇੱਕ ਵਾਅਦਾ ਜ਼ਰੂਰ ਕਰਨਾ ਕਿ ਰੋਜ਼ੇ ਹੀ ਚੁਮਿਨ ਰਜ਼ਾ ਬਾਦਸ਼ਾਹ ਦੁਆ ਜ਼ਰੂਰ ਦੇ ਸੁਣਨ ਦੇ ਨੌਕਰ ਹੈ ਨਾ ਸਦਾਵਾ ਕਰ ਸਕਦੇ ਸਾਰਾ ਨੌਕਰ ਹੈ ਸ਼ੇਰ ਐਸਾ ਸੁਣਾਵਾ ਸਾਰਾ ਜ਼ਮਾਨਾ ਵਜੈਂਦਾ ਗਦਾ ਹੈ ਜ਼ਾਮਿਨ ਗਰੀਬਾਂ ਦਾ ਮੌਲਾ ਕੌਣ ਹੈ ਮੇਰਾ ਮੌਲਾ ਰਜ਼ਾ ਵੇਖਣਾ ਮੇਰੇ ਵਾਲੇ ਪਾਸੇ ਅਲੀ ਅਲ ਹਲਾਲੀ ਹੱਥ ਹੋ ਨਹੀਂ ਸਕਦਾ ਹਲਾਲੀ ਮਵਾਲੀ ਦਾ ਤਲੇ ਰਹਿ ਜਾਵੇ ਉਹ ਮੇਰੇ ਮੌਲਾ ਰਜ਼ਾ ਦੀ ਬੜੀ ਉੱਚੀ ਸ਼ਾਨ ਹੈ ਮੇਰੇ ਪਾਕ ਮੌਲਾ ਦੀ ਬੜੀ ਉੱਚੀ ਸ਼ਾਨ ਹੈ ਮਕਰੂਜ਼ ਜੈਂਦਾ ਵੇ ਅੱਜ ਤੱਕ ਹੀਰਾਨ ਜਿਹਦੇ ਨਾਂ ਦਾ ਸਿੱਕਾ ਵਾ ਚੱਲਦਾ ਪਿਆ ਹੈ ਜ਼ਾਮਿਨ ਗਰੀਬਾਂ ਦਾ ਮੌਲਾ ਰਜ਼ਾ ਹੈ ਆਪਣੇ ਵਾਰਿਸ ਤੇ ਰੋਜ਼ੇ ਦੀ ਇੱਜ਼ਤ ਔਰ ਮਕਾਮ ਦੱਸਦਾ ਪਿਆ ਔਰ ਜ਼ਾਹਿਰ ਦਾ ਮਕਾਮ ਜ਼ਾਹਿਰ ਹੈ ਇਮਾਮ ਰਜ਼ਾ ਦਾ ਹੋ ਨਹੀਂ ਸਕਦਾ ਇਮਾਮ ਰਜ਼ਾ ਦੇ ਜ਼ਮਾਨ ਦੇ ਹੱਥ ਲੈ ਰਹਿ ਜਾਵਣ ਜਾਂ ਦਿਲ ਨਾ ਠਰੇ ਵੇਖਣਾ ਮੇਰੇ ਵਾਲੇ ਪਾਸ ਸਹੀ ਨੇ ਕਿਤਨਾ ਮਕਾਮ ਹੈ ਇਮਾਮ ਰਜ਼ਾ ਬਾਦਸ਼ਾਹ ਦੇ ਜ਼ਵਾਰ ਦਾ ਔਰ ਇਮਾਮ ਰਜ਼ਾ ਬਾਦਸ਼ਾਹ ਦੇ ਰੋਜ਼ੇ ਦਾ ਕਿਤਨਾ ਇੱਕ ਮਕਾਮ ਹੈ ਵੇਖਣਾ ਮੇਰੇ ਵਾਲੇ ਪਾਸ ਸਹੀ ਨੇ ਉਹ ਜਿਹਦੇ ਪਾਕ ਰੋਜ਼ੇ ਦੇ ਸਾਏ ਦੇ ਥੱਲੇ ਮੇਰੇ ਮੌਲਾ ਰਜ਼ਾ ਕੌਣ ਹੈ ਪਾਕ ਰੋਜ਼ੇ ਲੰਗਰ ਖਾਦੇ ਇਸ ਵੇ ਉੱਥੇ ਇੰਨੀਆਂ ਮੈਂ ਇੱਕ ਦੋ ਟੁੱਟੇ ਫੁੱਟੀ ਲਾਈਨਾਂ ਬਣਾ ਲਈਆਂ ਮੈਂ ਕਿਹਾ ਚਲੋ
وارث نے لنگر جو کھادے تے اس لنگر دی کتنی ہے قسم سبحان اللہ او میرے پاک مولا دا بڑا دسترخوان ہے ماشاءاللہ جڑا عقیدہ صاحب تے وی بندہ ضرور بنے او میرے پاک مولا دا بڑا دسترخوان ہے جتھے آ کے کھاندا او سارا جہاں میں لنگر سب نو شفاوا دیندا ہے من غریب مولا مولا وا سیدہ نوری اللہ نو کر دو ایک بلند کر کے ہے غریب بابا تے رو رو کے تے پریشان نہ ہو تیری اپنی قسمت اب صلی اللہ تعالی مولا کے نال ہم کلام ہو اس نے کس نے کے نال ہم کلام باہر نکل گئی ہے مشہد والے غریب رضا میرا جواب بھی تو سناواں میں رج رنے بستر بیماری تے زہر علی حالت وچ قریب رضا اکل مار کیا تے نہ بسلے تساں دیر کیوں لائی ہے روکیا دن مولا داری رات گئی بارش آ گئی ہے طوفان چل پیا ہے سرا بول گئے امام ماتم کیتا ہے روکیا دن میں تیا گل درویں دی ابو سلکا نے کے دن آر ہم کلامو امام رضا تڑپن کروٹ بدلی ہے تکی دے بابے نے زہرہ لے بستر دے رونے تصابی لے پاسے میں کیا دن تسا تو میں مردہ آئے رات دے ویلے دیکھی تا شعر ابوے حیران میری بہن اجڑی حیران ہمائے میری بہن اجڑی شعر دل بار کی آواز سواریاں دے انتظار کرائی
ਕਿਉਂਕਿ ਔਰਤ ਦੇ ਬੁਹਾ ਪਾਤ ਅੱਲਾ ਦਾ ਨਾਮ ਲਿਆ ਹੈ ਗਰੀਬ ਦੀ ਭੈਣ ਦੇ ਸਾਹਮਣੇ ਨਾ ਰੂਇਆ ਬੜੇ ਔਖੇ ਸਫ਼ਰ ਕਰਕੇ ਰਜ਼ਾ ਨੂੰ ਮਿਲਣ ਪਈਆ ਦੀ ਹੈ ਮੇਰੀਆਂ ਮਾਵਾਂ ਭੈਣਾਂ ਹੁਣ ਤੁਹਾਡੇ ਹਿੱਸੇ ਦਾ ਵਸਾਏ ਮੇ ਰੱਜ ਕੇ ਮੇਰੀਆਂ ਭੈਣਾਂ ਮੁਕਾਉਣ ਦੇ ਲੱਗਿਆ ਮੇਰੀਆਂ ਮਾਵਾਂ ਅੱਲਾ ਗਵਾਈ ਮੇਰਾ ਰਜ਼ਾ ਦੀ ਭੈਣ ਦੀ ਸ਼ਹਾਦਤ ਹੁਣ ਦੀ ਆਪਣ ਜਿਹੜਾ ਮਾਤਮੀ ਆਇਆ ਬੈਠੇ ਜਿਹੜੇ ਕੌਮ ਦੇ ਲਾਇਆ ਬੈਠੇ ਮੂਸਾ ਬਿਨ ਖਿਜ਼ਰੇ ਦੇ ਘਰ ਤੂੰ ਚੁੜੀਏ ਦਾਈ ਨਾਲ ਫੁੱਲਾਂ ਨੂੰ ਚਾ ਕੇ ਕੌਮ ਦੀਆਂ ਔਰਤਾਂ ਫੁੱਲਾਂ ਦੀਆਂ ਪੱਤੀਆਂ ਥੱਲੇ ਸਜਾਈਆਂ ਉੱਥੇ ਆਈਆਂ ਨੇ ਜਿੱਥੇ ਰਜ਼ਾ ਦੀ ਭੈਣ ਬੈਠੀ ਆਈ ਕੌਮ ਦੇ ਬਾਹਰ ਸਵਾਰੀ ਤੇ ਬਹਾਈ ਕੇ ਰਜ਼ਾ ਦੀ ਭੈਣ ਔਰਤਾਂ ਫੁੱਲ ਛੱਤੀ ਮੀਰ ਸੱਜੀ ਦੀਆਂ ਆਈਆਂ ਨੇ ਰਜ਼ਾ ਦੀ ਭੈਣ ਬੈਠੀ ਆਈ ਹੈ ਮੈਂ ਮਰ ਵੰਜਾ ਜੁਮਲਾ ਨਾ ਪੜਾ ਮੈਂ ਆਦਾ ਬੋਲਾ ਰਜ਼ਾ ਮੁਬਾਰਕ ਹੋਵੀ ਤੇਰੀ ਭੈਣ ਦੀ ਬਹੁਤ ਚੰਗੀ ਕਿਸਮਤ ਆਈ ਤੇਰੀ ਭੈਣ ਕੌਮ ਦੇ ਬਾਹਰ ਆਈ ਹੈ ਲੋਕਾਂ ਫੁੱਲਾਂ ਦੇ ਨਾਲ ਇਸਤਕਬਾਲ ਕੀਤਾ ਹੈ ਸਾਨੂੰ ਅਰਮਾਨ ਹੈ ਹੁਸੈਨ ਦੀ ਭੈਣ ਜ਼ੈਨਬ ਦਾ ਗਰੀਬ
ماتمداری اومنی شروع ہو گئی ہے موت کے سندلے کوئی آدھی ہائے رضا کوئی آدھے ہائے غریبی کوئی آدھے غریب دی بہن رول کے مر گئی اللہ گوائے موسیٰ بزار آئے کفن انداز گھر علی نادے دے چکفان اللہ گوائے جدا کس دے چکفان اے دی گھر علی دی اللہ دے نام نے دو منٹ اندر نامے اندر پتو لائی ہوئی ہے تیرا ایک ناک سوار بدور کے جڑا سامنے والے پہاڑ تے ادے موسا پریشان ہو وضو کر لے مدینے والے پاسے بائیں ودا کے تکیاں میں آ پھوپھی مر گئی ہے پت سرسان والے پاسے بائیں ودا کے رضا آویا سفراں دی تھکی ہوئی بہن مر گئی بس مکا موسا چھڈ جائے اجا موسا دی آواز نہیں مکی آواز آئی ہے پردہ کرو میں محمد آ گیا